ਅਸੀਂ ਜੋ ਸਲਾਈ ਸੈਂਟਰ ਹੈ ਜਿਹੜਾ ਅੱਜ ਅਸੀਂ ਉਹਦੀ ਓਪਨਿੰਗ ਕੀਤੀ ਹੈ ਔਰ ਇਹ ਜੋ ਸੈਂਟਰ ਹੈ ਜੋ ਸਾਡਾ ਬਿਊਟੀ ਕੇਅਰ ਸੈਂਟਰ ਹੈ ਅਤੇ ਇਸ ਜੋ ਸਲਾਈ ਸੈਂਟਰ ਸਾਨੂੰ ਇੱਕੋ ਹੀ ਸੰਸਥਾ ਦੁਆਰਾ ਮਿਲਿਆ ਹੋਇਆ ਸੋਸਵਾ ਜੋ ਚੰਡੀਗੜ੍ਹ ਦੀ ਮਦਰਹੁੱਡ ਐਨ ਜੀ ਓ ਹੈ ਔਰ ਅੱਜ ਹੀ ਸਾਨੂੰ ਇਹ ਸਲਾਈ ਜੋ ਸੈਂਟਰ ਹੈ ਅਸੀਂ ਨਾਭੇ ਦੇ ਵਿੱਚ ਖੋਲ੍ਹਿਆ ਪਹਿਲੀ ਵਾਰ ਸਾਡਾ ਇਹ ਸਿਲਾਈ ਸੈਂਟਰ ਜਿਹੜਾ ਨਾਭੇ ਵਿੱਚ ਖੁੱਲ੍ਹਿਆ ਅਤੇ ਅਗਰ ਇਹ 6 ਮਹੀਨੇ ਦਾ ਕੋਰਸ ਹੈ ਅਗਰ ਸਾਡਾ ਵਧੀਆ ਇਹ ਕੋਰਸ ਚੱਲਦਾ ਤਾਂ ਅਸੀਂ ਹੋਪ ਕਰਦੇ ਹਾਂ ਕਿ ਸਾਨੂੰ ਸੋਸਵਾ ਐਨ ਜੀ ਓ ਦੀ ਤਰ੍ਹਾਂ ਦੇ ਤਰਫ ਤੋਂ ਸਾਨੂੰ ਹੋਰ ਵੀ ਇਸ ਤਰ੍ਹਾਂ ਦੇ ਲਗਾਤਾਰ ਪ੍ਰੋਜੈਕਟ ਜਿਹੜੇ ਮਿਲਦੇ ਰਹਿਣਗੇ ਬਿਊਟੀ ਕੇਅਰ ਦਾ ਪ੍ਰੋਗਰਾਮ ਸਾਡਾ ਕਾਫੀ ਸਾਲਾਂ ਤੋਂ ਚੱਲ ਰਿਹਾ ਅਤੇ ਉਮੀਦ ਕਰਦੇ ਹਾਂ ਕਿ ਇਹ ਵੀ ਜਿਹੜਾ ਸਿਲਾਈ ਸੈਂਟਰ ਹੈ ਸਾਡਾ ਉਹ ਵੀ ਅੱਗੇ ਲਗਾਤਾਰ ਸਾਡਾ ਚੱਲਦਾ ਰਹੇਗਾ ਔਰ ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਜਿਹੜੀਆਂ ਇਹ ਕੁੜੀਆਂ ਨੇ ਇੱਥੋਂ ਪਾਸ ਆਊਟ ਹੋ ਕੇ ਆਪਣਾ ਘਰ ਜਾ ਕੇ ਕੰਮ ਵਧੀਆ ਕਰਨ ਜੋ ਇਹਨਾਂ ਨੂੰ ਅਸੀਂ ਸਿਲਾਈ ਮਸ਼ੀਨਾਂ ਦੇਵਾਂਗੇ ਉਹਨਾਂ ਨਾਲ ਆਪਣੀ ਸਟਿਚਿੰਗ ਕਰਕੇ ਇੱਕ ਘਰ ਦੇ ਵਿੱਚ ਜੋ ਆਪਣੇ ਪਰਿਵਾਰਕ ਮੈਂਬਰਾਂ ਦਾ ਜਿਹੜਾ ਹੱਥ ਵਟਾਉਣ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜ ਕੱਲ੍ਹ ਸਿਲਾਈ ਬਹੁਤ ਜ਼ਿਆਦਾ ਮਹਿੰਗੀ ਹੋ ਰਹੀ ਹੈ ਤਾਂ ਅਸੀਂ ਚਾਹੁੰਦੇ ਹਾਂ ਕਿ ਕੁੜੀਆਂ ਆਪਣੇ ਸੂਟ ਸੀ ਕੇ ਲੋਕਾਂ ਦੇ ਸੂਟ ਸੀ ਕੇ ਤਾਂ ਅਸੀਂ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਫਾਈਨੈਂਸ਼ਲੀ ਇਹਨਾਂ ਨੂੰ ਸਪੋਰਟ ਮਿਲ ਸਕੇ ਅਤੇ ਇੰਟਰਪ੍ਰੀਨਿਓਰ ਹੋ ਸਕਣ ਮੈਮ ਸਾਡੇ ਕੁੜੀਆਂ ਨਾਭੇ ਦੀਆਂ ਨੇ ਕਿ ਪਿੰਡਾਂ ਵਿੱਚ ਨਹੀਂ ਸਰ ਸਾਡੀਆਂ ਇਹ ਕੁੜੀਆਂ ਅਲੱਗ ਅਲੱਗ ਪਿੰਡ ਦੇ ਨਾਭੇ ਦੇ ਆਲੇ ਦੁਆਲੇ ਜੋ ਸਾਡੇ ਪਿੰਡ ਲੱਗਦੇ ਨੇ ਕੋਈ ਲੋਟ ਤੋਂ ਕੋਈ ਖਰੋੜਾਂ ਤੋਂ ਕੋਈ ਨਾਭੇ ਤੋਂ ਅਲੱਗ ਅਲੱਗ ਪਿੰਡਾਂ ਤੋਂ ਸਾਡੇ ਕੋਲ ਕੁੜੀਆਂ ਆਉਂਦੀਆਂ ਨੇ ਅਸੀਂ ਇੱਕ ਕਾਮਨ ਪੁਆਇੰਟ ਨਾਭਾ ਇਸ ਲਈ ਰੱਖਿਆ ਹੋਇਆ ਕਿ ਤਾਂ ਜੋ ਪਿੰਡਾਂ ਵਾਲੀਆਂ ਕੁੜੀਆਂ ਨੂੰ ਸਾਨੂੰ ਕੋਈ ਮਿਲਦਾ ਪ੍ਰੋਜੈਕਟ ਅਸੀਂ ਪਿੰਡਾਂ ਦੇ ਵਿੱਚ ਵੀ ਜਾ ਕੇ ਆਪਣੇ ਸੈਂਟਰ ਖੋਲ੍ਹਾਂਗੇ ਇੱਕ ਮੈਮ ਇਹ ਜਿਹੜੀਆਂ ਗੁੱਡੀਆਂ ਆਉਂਦੇ ਨੇ ਇਹਨਾਂ ਦਾ ਬੱਸ ਦੇ ਕਿਰਾਏ ਦਾ ਕੀ ਰੋਟੀ ਪਾਣੀ ਦਾ ਸਰਕਾਰੀ ਤਾਂ ਦੇਖੋ ਹੁਣ ਗਵਰਨਮੈਂਟ ਵੱਲੋਂ ਫ੍ਰੀ ਹੋ ਚੁੱਕਿਆ ਪ੍ਰਾਈਵੇਟ ਇਹ ਕਿ ਅਗਰ ਆਪਾਂ ਡੇਲੀ ਅਪ ਡਾਊਨ ਕਰਦੇ ਹਾਂ ਤਾਂ ਆਪਾਂ ਨੂੰ ਜਿਹੜੀ ਹੈ ਹਾਫ ਕਿਰਾਇਆ ਮਿਲ ਜਾਂਦਾ ਹੁੰਦਾ ਫਿਰ ਡੇਲੀ ਅਪ ਡਾਊਨ ਕਰ ਬਾਕੀ ਸਰਕਾਰੀ ਕਿਰਾਇਆ ਅਗਰ ਕੁੜੀਆਂ ਸਰਕਾਰੀ ਵਾਲੇ ਤਾਂ ਉਹਨਾਂ ਨੂੰ ਬਿਲਕੁਲ ਫ੍ਰੀ ਹੈ ਔਰ ਸਾਡਾ ਜਿਹੜਾ ਇਹ ਟ੍ਰੇਨਿੰਗ ਸੈਂਟਰ ਹੈ ਸਰ ਇਹ ਵੀ ਬਿਲਕੁਲ ਫ੍ਰੀ ਹੈ ਈਵਨ ਕਿ ਸਿਲਾਈ ਮਸ਼ੀਨਾਂ ਵੀ ਸਾਡੀਆਂ ਆਪਣੀਆਂ ਹੋਣਗੀਆਂ ਕੁੜੀਆਂ ਨੇ ਤਾਂ ਸਿੱਖਣਗੀਆਂ ਮਟੀਰੀਅਲ ਵੀ ਸਾਡਾ ਆਪਣਾ ਹੋਏਗਾ ਅਤੇ ਲਾਸਟ ਦੇ ਵਿੱਚ ਅਸੀਂ ਇਹਨਾਂ ਨੂੰ ਸਿਲਾਈ ਮਸ਼ੀਨ 'ਤੇ ਸਰਟੀਫਿਕੇਟ ਦੇ ਕੇ ਇਹਨਾਂ ਨੂੰ ਰਵਾਨਾ ਕਰਾਂਗੇ ਮੈਮ ਕੀ ਨਾਮ ਹੈ ਮੇਰਾ ਨਾਮ ਮਨਪ੍ਰੀਤ ਕੌਰ ਹੈ ਮੈਮ ਤੁਸੀਂ ਅੱਜ ਇਹਨਾਂ ਦੀ ਕਲਾਸ ਬੱਚਿਆਂ ਦੇ ਲਾਏ ਹੋਏ ਕਿੰਨੇ ਵਧੀਆ ਲੱਗੇ ਤੁਹਾਨੂੰ ਉੱਥੇ ਹਾਂਜੀ ਬਹੁਤ ਵਧੀਆ ਨੇ ਬੱਚੇ ਬਹੁਤ ਜ਼ਿਆਦਾ ਸਟੂਡੈਂਟ ਬਹੁਤ ਜ਼ਿਆਦਾ ਅੱਛੇ ਨੇ ਇੰਡੀਪੈਂਡੈਂਸ ਨੇ ਆਪਣਾ ਕੰਮ ਕਰ ਰਹੇ ਨੇ ਜਿਵੇਂ ਕਰਵਾ ਰਹੇ ਹਾਂ ਸਾਰਾ ਬਹੁਤ ਸਫਾਈ ਨਾਲ ਕਰ ਰਹੇ ਨੇ ਕੰਮ ਅਤੇ ਬੱਚੇ ਟਾਈਮ 'ਤੇ ਬਿਲਕੁਲ ਪਹੁੰਚਦੇ ਨੇ 9:30 ਵਜੇ ਦਾ ਟਾਈਮ ਹੈ 9:30 ਵਜੇ ਸਾਰੇ ਬੱਚੇ ਟਾਈਮ 'ਤੇ ਪਹੁੰਚ ਜਾਂਦੇ ਨੇ ਅੱਧਾ ਘੰਟਾ ਪਹਿਲਾਂ ਕਲਾਸ ਸ਼ੁਰੂ ਕਰਨ ਲਈ ਇਹ ਬੱਚੇ ਆ ਜਾਂਦੇ ਅਤੇ ਮੈਮ ਜਿਸ ਤਰ੍ਹਾਂ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਜੀ ਬੱਚਿਆਂ ਦਾ ਆਪਾਂ ਇੱਕ ਇੱਕ ਦੋ ਦੋ ਬੱਚਾ ਹੁੰਦਾ ਮਾਂ ਬਾਪ ਦਾ ਜੀ ਮੰਨ ਲਓ ਘਰਾਂ ਤੋਂ ਆਉਂਦੇ ਨੇ ਕੋਈ ਸੇਫਟੀ ਤੁਹਾਡੇ ਵੱਲੋਂ ਸੰਸਥਾ ਵੱਲੋਂ ਇਹਨਾਂ ਦੀ ਹਾਂਜੀ ਸਰ ਸਾਡੇ ਵੱਲੋਂ ਪੂਰੀ ਸੇਫਟੀ ਹੈ ਸਾਡੇ ਕੋਲ ਗਲਵਸ ਸੈਨੀਟਾਈਜ਼ਰ ਮਾਸਕ ਇੱਥੇ ਅਵੇਲੇਬਲ ਹੈ ਵੈਸੇ ਤਾਂ ਬੱਚੇ ਖੁਦ ਲੈ ਕੇ ਆਉਂਦੇ ਨੇ ਅਗਰ ਕਿਸੇ ਕੋਲ ਨਹੀਂ ਹੈਗਾ ਤਾਂ ਅਸੀਂ ਸੈਨੀਟਾਈਜ਼ ਕਰਕੇ ਹੀ ਐਂਟਰ ਕਰਦੇ ਹਾਂ ਸੈਨੀਟਾਈਜ਼ ਕਰਕੇ ਇਹਨਾਂ ਨੂੰ ਆਊਟ ਕਰਦੇ ਇੱਕ ਨੂੰ ਸਿਲਾਈ ਉਹ ਗੱਲਾਂ ਕੰਮ ਸਿਖਾਇਆ ਜਾਂਦਾ ਨਹੀਂ ਐਮਬਰੋਡਰੀ ਵੀ ਸਿਖਾਈ ਜਾਂਦੀ ਹੈ ਕਟਿੰਗ ਵੀ ਸਿਖਾਈ ਜਾਂਦੀ ਹੈ ਅਦਰਵਾਈਜ਼ ਅਗਰ ਸਿਲੇਬਸ ਜਲਦੀ ਕਵਰ ਕਰ ਲੈਂਦੇ ਨੇ ਬੱਚੇ ਹੋਰ ਕੁਝ ਸਿੱਖਣਾ ਚਾਹੁੰਦੇ ਨੇ ਡੈਕੋਰੇਸ਼ਨ ਪੀਸ ਹੋ ਗਿਆ ਉਹ ਵੀ ਆਪਾਂ ਬੱਚਿਆਂ ਨੂੰ ਸਿਖਾਵਾਂਗੇ ਠੀਕ ਹੈ